Warm welcome to all my viewers on my YouTube channel. I am Surendra Kumar. Today I am discuss about to the how much land does a man need, part first, class 10th supplementary book chapter. This chapter is giving to the some kind of message to the all the human beings, how much land they will be wanted, because their people's needs are too much, but their reality टू नीड्स ऑफ दीज थिंग्स इज़ अ वेरी लैस. ये चैप्टर पूरा उस चीज़ उत्ते बेस्ड है भी एक बंदे नूं किन्नी चीज़ की जरूरत हुंदी है जां किन्नी जगह की लोड़ हुंदी है जिहड़े एक बंदे नूं अपना जीवन बसण लई करन लई चाहीदी है. तो इहदे विच एक स्टोरी दिखाई गई है जिहड़ी कि बड़ी इंट्रस्टिंग आ ते सानूं एक तरह का मैसेज दिंदी आ भी सानूं किन्नी की जगह की लोड़ पएगी जेकर असीं अपना एक जीवन चंगी तरह बसर करना वा. स्टार्ट हुंदा हाउ मच लैंड डज अ मैन नीडिड बाय द लॉरेंस टॉलस्टॉय. इन्होंने लिखी है, देखो की आ, हाउ मच दिया लैंड डज अ मैन नीड्स टू दिया इलस्ट्रेशन ऑफ टू दिया इम्पीसाइसिस दैट दिया लाइज ब्रेथ ऑफ टू दिया ग्रोइंग टू दिया मटीरियल एम्बिशंस ऑफ अ पीपल्स दिया आयरोनिक्स एंड लिटरल फेट्स ऑफ टू दिया वेट्स मटीरियल प्यूस्ड अनस्कोर्ड एंड टू दिया कंक्लूज लाइन टू दिया 6 feet फ्रॉम हिज हैड टू हिज हील वॉज ऑल ही नीडिड. कहना जी ये एक कहानी दसी गई है जिदे विच की आ दसी गई एक बंदे नूं किन्नी जगह की लोड़ हुंदी आ. बंदा अपनी जिहड़ियां मटीरियल थिंग्स हुंदियां ने उहदियां जरूरतां नूं हमेशा पूरा करन दे लई चाहुंदा वा, वह हमेशा मटीरियल थिंग्स वल भजदा वा, पर एक बंदे नूं सिर्फ 6 feet जगह चाहीदी हुंदी आ उहदे सिर तों लै के पैरां तक, जिहड़ी कि उहनूं एक सही जिंदगी जिहड़ी आ उहदी असल जिंदगी जिहड़ी उहनूं उहदे विच पहुँचा दिंदी आ. देखो इस स्टोरी दे विच दो यंग लेडीज़ ने जिहड़ियां कि यंगर सिस्टर्स ने उस कंट्री दे विच, जिहड़ी एक एल्डर वन आ वो कि एक ट्रेड स्मिथ की टाउन के रही है, जाने कि एक व्यापारी की घरवाली है, एक व्यापारी की वाइफ है, तो एक जंगल वन है जी कि एक विलेज के एक छोटे जे किसान की वाइफ आ. एक दिन वो दोनों की ने दोनों इकट्ठे बैठे होंगे तो चाह पी रहे होंगे तो उन्होंने पिंड दे विच जिहड़ी उह एक चीज़ विच कॉन्ट्रोवर्सी छिड़ जाती है भी किहना नूं ज़्यादा कंफर्टेबल ने अपनी लाइफ दे विच जां उन्हां नूं किहड़ियां सहूलतां ज़्यादा मिलदियां ने, तो वह सारे जणे एक दूसरे नाल शेखी मारना शुरू कर दिंदियां ने. वह दसदे आ भी जिहड़ा शहर का ड्रैसिंग आ जां उन्हां दे खाण पीण आ जां बच्चे दे चीज़ां ने वह सारियां चीज़ां इत्थे मिल सकदियां ने, तो ईजीली वह सारियां चीज़ां लै सकदे आ, कोई भी खा सकदे कुछ भी पी सकदे आ. जिहड़ी यंगर सिस्टर आ उहनूं इह चीज़ बुराई महसूस हुंदी आ भी इह किद्दां मेरी सिस्टर मैनूं किद्दां डिस्क्रिमीनेट कर रही आ, तो वह चाहती आ, वह दसती आ भी जी साड़ी लाइफ आ, कहती वह भी उन्होंने दोष कढ़ने शुरू कर देंदी आ भी एक जी किसान की या फार्मर की लाइफ हुंदी आ वह सब तो ज़्यादा स्ट्रगल भरी हुंदी आ, वह अपनी लाइफ के कुछ भी नहीं कर सकता है, तो वह अपनी लाइफ के सारिया चीज़ों के नाल घिरिया रहिंदा वा, तो ये चीज़ों बारे दसती आ. वह एक प्रोवर्ब यूज़ करती आ भी कहती आ लॉस एंड गेन्स आर ब्रदर ट्विंस. वो दसती है भी भाई एक लाभ तो हानि की ने, वो जी जंगर सिस्टर अपनी बड़ी सिस्टर समझाती है, कहते भी लॉस से प्रॉफिट जड़े ने जा लॉस से गेन वो दो ही एक दूसरे के ट्विन ब्रदर ने, कभी किसी बंद प्रॉफिट हो जाता कभी किसी लॉस हो जाता. आ दिखाया गया एक परसन जोड़ा कि गया से अपनी सिस्टर के कोल, जोड़ा कि कप के अपनी वाइफ की सिस्टर के नाल जाने कि अपने भणोइए को गए थे चाह पीण के लिए, तो एक गल करते हैं. कहने वो दसती है भी हरेक जिहड़े परसन ने उन्हां दी लाइफ जिहड़ी हुंदी आ वो ज़्यादा वधिया नहीं हुंदी, वो डिपेंड करता उहदी मदर दे उत्ते जां मदर लैंड दे उत्ते वो की कर रहा वा ते उहनूं किस तरीके नाल लैके जा रहा वा, ते उहनूं जेकर वो सख्त मेहनत नाल वो पूरा सब कुछ करे तो अपनी लाइफ दे विच की आ सारियां चीज़ां नूं पा सकदा वा. बट जिहड़ा उहदा हसबेंड हुंदा पाखम एक परसन का नाम आ, जिहड़ा कि यह गल्लां सुणदा वा उहनूं इस चीज़ महसूस हुंदी आ जिवें इनसर्ट महसूस हुंदी आ, वो सोचता भी मैं सख्त मेहनत करदा वा पर फिर भी मैं उन्ने पैसे नहीं कमा सकता. फिर वो एक मन दे विच गल कहिंदा भी जेकर मेरे कोल बहुत ज़्यादा लैंड होवे तो मैं खुद जिहड़ा वा शैतान तो भी नहीं डरूंगा, डैबल तो भी मैं अपने आप नूं नहीं डरूंगा. जदों दोहां जणियां अपनी जिहड़ी चाह वा वो फिनिश करदियां ने तो जिहड़ा पाखिम हुंदा उहदे पिछे जिहड़ा हुंदा वा एक डैबल खड़ा हुंदा वा, वो सारियां गल्लां सुणदा वा उहदियां पूरियां गल्लां, ते उहदियां गल्लां सुण के वो की आ वह देखता वा भी अपने वो जिहड़ी उहदी वाइफ हुंदी आ जिहड़ी किसान की घरवाली हुंदी आ वह देखदे आ भी उहदे पति दे विच की आ हंकार पैदा होण लग गया वा भी वह की आ एक तरीके नाल अपनी लाइफ जिहड़ी आ वो की आ पहला जिहड़े सख्त मेहनत करदे उहनूं छड्ड के हुण की आ लालच दे वल भज रहा वा. वह कहिंदा जी पाखम कहिंदा मेरे कोल बहुत सारी जमीन जेकर कोई मैनूं दे दे तां मैं की आ भी उहनूं ईजीली ही अपनी लाइफ नूं वधिया ढंग नाल जिउ सकदा वा, तां जिहड़ा डैवल हुंदा वह डिसाइड करदा वा भी मैं उहनूं की आ प्लेंटी ऑफ लैंड दूंगा, इनफ लैंड जिन्नी उहनूं चाहीदी आ ते उहनूं पावर भी दूंगा भी वह सारियां चीज़ां हासिल कर सके. तां उह पाखम जिहड़ा हुंदा वा उहदे कोल एक पिंड दे विच एक औरत आउंदी आ जिहदे कोल एक समॉल लाउंट जिहड़ी कि एक समॉल लैंड ऑनर हुंदी आ जिहदे कोल 300 एकड़ जिहड़ी जमीन जायदाद सी
ਉਹ ਬੜੀ ਹੀ ਸ਼ਰੀਫ ਅਤੇ ਦਿਲ ਜਿਹੜੀ ਸੌਫਟ ਹਾਰਟਡ ਲੇਡੀ ਸੀਗੀ, ਉਹ ਪਾਖਮ ਦੀ ਨੇਬਰ ਸੀਗੀ ਅਤੇ ਪਾਖਮ ਦੇ ਕੋਲ ਆ ਜਾਂਦੀ ਆ। ਦੇਖੋ ਇਹਦੇ ਵਿੱਚ ਦੱਸਦੀਆਂ ਨੇ ਜਦੋਂ ਦੋ ਹੀ ਵਾਈਫ ਇੱਕ ਦੂਸਰੇ ਨਾਲ ਸਿਸਟਰ ਜਿਹੜੀਆਂ ਗੱਲਾਂ ਕਰਦੀਆਂ ਨੇ, ਪਾਖਮ ਉਹਨਾਂ ਦੀ ਗੱਲਾਂ ਸੁਣਦਾ ਵਾ ਅਤੇ ਉਹਨੂੰ ਦੱਸਦੀ ਆ ਲਾਈਫ ਸਟਾਈਲ ਬਾਰੇ, ਤਾਂ ਉਹ ਰੀਅਲ ਸਟੇਟ ਦੇ ਵਿੱਚ ਹੁੰਦੀ ਆ ਅਤੇ ਉਹਨੂੰ ਕਹਿੰਦੀ ਆ ਵੀ ਭਾਈ ਮੈਂ ਕੀ ਆ 300 ਲੈਂਡ ਜਿਹੜੀ ਆ ਉਹ ਸੋਲਡ ਕਰਨਾ ਚਾਹੁੰਦੀ ਆ, ਵੇਚਣਾ ਚਾਹੁੰਦੀ ਆ। ਪਾਖਮ ਜਿਹੜਾ ਵਾ ਉਹਨੂੰ ਇਹ ਗੱਲ ਜਦੋਂ ਪਹੁੰਚਦੀ ਆ ਉਹ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਆਉਂਦਾ, ਸੋਚਦਾ ਵੀ ਜੇਕਰ ਉਹਦੇ ਕੋਲ ਕੀ ਆ, ਜੇਕਰ ਉਸਦਾ ਗਵਾਂਢੀ ਜਿਹੜਾ ਵਾ 50 ਏਕੜ ਖਰੀਦ ਰਿਹਾ ਸੀ ਤਾਂ ਉਹ ਕੀ ਆ 100 ਏਕੜ ਖਰੀਦੇਗਾ, ਅਤੇ ਉਹਦੇ ਕੋਲ ਸਿਰਫ 1 ਰੁਬੈਲ ਯਾਨੀ ਕਿ 100 ਰੁਬੈਲ ਸੀਗੇ ਜਿਹੜੀ ਕਿ ਉਹਨਾਂ ਦੀ ਕਰੰਸੀ ਯਾਨੀ ਕਿ ਰੂਸ ਦੀ ਇੱਕ ਕਰੰਸੀ ਆ ਰੁਬੈਲ, ਤਾਂ ਉਹ ਚੀਜ਼ ਉਹਦੇ ਨਾਲ ਖਰੀਦਣਾ ਚਾਹੁੰਦਾ ਸੀ। ਉਹ ਕਹਿੰਦਾ ਵੀ ਉਸਦੇ ਕੋਲ ਸਿਰਫ 1 ਘੋੜੀਆਂ ਨੇ ਜਾਂ 1 ਜਿਹੜੀਆਂ ਸ਼ਹਿਦ ਦੀਆਂ ਮੱਖੀਆਂ ਸੀਗੀਆਂ, ਉਹ ਚਾਹੁੰਦਾ ਸੀ ਵੀ ਉਹਨਾਂ ਨੂੰ ਕੀ ਆ ਉਹਨਾਂ ਨੂੰ ਵੇਚ ਕੇ, ਅਤੇ ਆਪਣੇ ਸੰਨ ਨੂੰ ਜਿਹੜਾ ਵਾ ਇੱਕ ਸੰਨ ਨੂੰ ਕੀ ਕਰਦਾ ਵਾ ਉਹ ਲੇਬਰ ਦੇ ਦਿੰਦਾ, ਅਤੇ ਉਹਨੂੰ ਕਹਿੰਦਾ ਵੀ ਭਾਈ ਇਹਦੇ ਜਿੰਨੀ ਵੀ ਪੈਸੇ ਬਣਨਗੇ ਉਹ ਮੈਨੂੰ ਪਹਿਲਾਂ ਹੀ ਦੇ ਦਿਓ, ਅਤੇ ਬਾਕੀ ਜਿਹੜਾ ਵਾ ਉਹ ਉਧਾਰ ਲੈ ਲੈਂਦਾ ਵਾ। ਅਤੇ ਇਹ ਸਭ ਕਰਨ ਤੋਂ ਬਾਅਦ ਜਿਹੜਾ ਪਾਖਮ ਆ ਉਹ 300 ਜਿਹੜੀ ਏਕੜ ਵਾਲੀ ਔਰਤ ਹੁੰਦੀ ਆ ਉਹਦੇ ਕੋਲ ਜਾਂਦਾ ਵਾ ਤਾਂ ਜੋ ਕੀ ਆ ਉਹਨੂੰ ਲੈਂਡ ਲੈ ਸਕੇ। ਆ ਦੱਸਿਆ ਹੋਇਆ ਵੀ ਇਨਫ ਕਿੰਨਾ ਖਾਣਾ ਚਾਹੀਦਾ ਵਾ ਜਾਂ ਕਿੰਨੀਆਂ ਚੀਜ਼ਾਂ ਨੇ ਉਹਦੇ ਬਾਰੇ ਦੱਸਿਆ ਗਿਆ। ਦੇਖੋ ਇੱਕ ਗਰੀਬ ਬੰਦਾ ਵਾ ਉਹ ਵੀ ਆਪਣੀ ਲਾਈਫ ਚੰਗੀ ਤਰ੍ਹਾਂ ਬਸਰ ਕਰਦਾ ਵਾ ਇੱਕ ਛੋਟੀ ਜਿਹੀ ਏਜ ਦੇ ਵਿੱਚ ਰਹਿ ਕੇ, ਤਾਂ ਸਾਨੂੰ ਕੀ ਆਪਣੀ ਲਾਈਫ ਤੋਂ ਖੁਸ਼ ਰਹਿਣਾ ਚਾਹੀਦਾ ਵਾ। ਫਿਰ ਉਸ ਤੋਂ ਬਾਅਦ ਕੀ ਹੁੰਦਾ ਵਾ ਵੀ ਜਿਹੜਾ ਪਾਖਮ ਹੁੰਦਾ ਵਾ ਉਸ ਔਰਤ ਕੋਲ ਜਾ ਕੇ ਜਿਹੜਾ 1 40 ਏਕੜ ਦਾ ਜਿਹੜਾ ਟੁਕੜਾ ਹੁੰਦਾ ਉਹਨੂੰ ਖਰੀਦ ਲੈਂਦਾ ਵਾ, ਅਤੇ ਉਹਦੇ ਅੱਧੇ ਪੈਸੇ ਜਿਹੜਾ ਹੁੰਦਾ ਉਹ ਨਾਲ ਦੀ ਨਾਲ ਦੇ ਦਿੰਦਾ, ਅਤੇ ਕੁਛ ਕੁ ਪੈਸੇ ਜਿਹੜਾ ਵਾ ਰੱਖ ਲੈਂਦਾ। ਉਹ ਸੋਚਦਾ ਵੀ ਮੈਂ ਉਹਨੂੰ ਕੀ ਆ ਬਾਕੀ 2 ਸਾਲਾਂ ਦੇ ਵਿੱਚ ਅੰਦਰ ਉਹਨੂੰ ਚੁਕਾ ਦੂਗਾ। ਉਹ ਇਸ ਤਰੀਕੇ ਨਾਲ ਕਹਿ ਦਿੰਦਾ, ਅਤੇ ਹੁਣ ਪਾਖਮ ਕੋਲ ਜਿਹੜੀ ਜ਼ਮੀਨ ਸੀ ਉਹਦੇ ਆਪਣੇ ਹੀ ਹੋ ਜਾਂਦੀ ਆ, ਅਤੇ ਪਾਖਮ ਕੀ ਆ ਉਸ ਜ਼ਮੀਨ ਦੇ ਉੱਤੇ ਕੀ ਆ ਬੀਜ਼ ਲੈ ਕੇ ਆਉਂਦਾ ਉਧਾਰ ਦੇ ਉੱਤੇ, ਉਹਨੂੰ ਕੀ ਕਰਦਾ ਵਾ ਵੇਚਣ ਦੀ ਕੋਸ਼ਿਸ਼ ਕਰਦਾ ਵਾ, ਅਤੇ ਬੀਜ਼ ਨੂੰ ਉਧਾਰ ਲੈ ਕੇ ਆਉਣ 'ਤੇ ਬੀਜ਼ ਨੂੰ ਬੀਜ਼ ਦਿੰਦਾ ਵਾ, ਅਤੇ 1 ਸਾਲ ਦੇ ਵਿੱਚ ਜਿਹੜਾ ਪਾਖਮ ਹੁੰਦਾ ਪੂਰਾ ਉਧਾਰ ਚੁਕਾ ਦਿੰਦਾ। ਇੱਕ ਦਿਨ ਪਾਖਮ ਕੀ ਹੁੰਦਾ ਆਪਣੇ ਘਰ ਦੇ ਵਿੱਚ ਬੈਠਾ ਹੁੰਦਾ, ਤਾਂ ਉਹਦੇ ਕੋਲ ਕੀ ਆ ਇੱਕ ਪਰਸਨ ਆਉਂਦਾ ਵਾ, ਇੱਕ ਕਿਸਾਨ ਉਹਦੇ ਕੋਲ ਆਉਂਦਾ ਵਾ, ਅਤੇ ਉਹਦੇ ਕੋਲ ਰਾਤ ਗੁਜ਼ਾਰਨ ਦੇ ਵਾਸਤੇ ਉਹਨੂੰ ਕਹਿੰਦਾ ਵਾ ਵੀ ਕੀ ਆ ਇਹਦੇ ਵਿੱਚ ਦੱਸਿਆ ਗਿਆ ਵੀ ਕਿਸ ਤਰੀਕੇ ਨੇ ਕਰਡ ਸੀਗੀ ਅਤੇ ਉਹ ਕਿੰਨਾ ਸੀਗਾ, ਅਤੇ ਇੱਕ ਜਿਹੜਾ ਪਰਸਨ ਹੁੰਦਾ ਉਹਦੇ ਕੋਲ ਆਉਂਦਾ, ਪਰਸਨ ਦੀ ਪਿਕਚਰ ਦਿਖਾਈ ਗਈ ਆ, ਇੱਕ ਪਰਸਨ ਜਿਹੜਾ ਘੁੰਮਦਾ ਘੁੰਮਦਾ ਉਹਦੇ ਕੋਲ ਆਉਂਦਾ। ਉਹ ਕਹਿੰਦਾ ਵੀ ਮੈਂ ਕਾਫੀ ਦੂਰ ਜਾਣਾ ਵਾ ਤਾਂ ਪਲੀਜ਼ ਮੈਨੂੰ ਕੀ ਆ ਇੱਥੇ ਰਹਿਣ ਦੇ ਲਈ ਥੋੜ੍ਹੀ ਜਗ੍ਹਾ ਦੇ ਦਿਓ, ਤਾਂ ਜੋ ਕੀ ਆ ਮੈਂ ਵੀ ਇੱਥੋਂ ਸਵੇਰ ਨੂੰ ਇੱਥੋਂ ਚਲਾ ਜਾਊਂਗਾ। ਤਾਂ ਜਿਹੜਾ ਕਿਸਾਨ ਹੁੰਦਾ ਵਾ ਜਿਹੜਾ ਫਾਰਮਰ ਹੁੰਦਾ ਵਾ ਪਾਖਮ ਹੁੰਦਾ ਵਾ ਉਹ ਪਰਸਨ ਨੂੰ ਆਪਣੇ ਚਲੋ ਇਨਵੀਟੇਸ਼ਨ ਦੇ ਦਿੰਦਾ ਅਤੇ ਉਹਨੂੰ ਰਹਿਣ ਦੇ ਲਈ ਜਗ੍ਹਾ ਦੇ ਦਿੰਦਾ। ਅਤੇ ਉਹ ਇੱਕ ਕਿਸਾਨ ਸੀ ਉਹ ਦੱਸਦਾ ਮੈਂ ਇੱਕ ਕਿਸਾਨ ਆ ਵੀ ਜਿਹੜੀ ਵੋਲਗਾ ਇੱਕ ਰਿਵਰ ਆ ਉਹਦੇ ਦੂਸਰੇ ਪਾਸੇ ਤੋਂ ਆਇਆ ਵਾਂ ਅਤੇ ਉੱਥੇ ਬਹੁਤ ਸਾਰੇ ਲੋਕ ਰਹਿੰਦੇ ਆ ਅਤੇ ਉਹਨਾਂ ਲੋਕਾਂ ਕੋਲ ਧਨ ਵੀ ਹੈ ਅਤੇ ਉਹ ਕੀ ਨੇ ਉਹਨਾਂ ਕੋਲ 2 ਸ਼ਿਲਿੰਗਸ 1 ਏਕੜ ਜ਼ਮੀਨ ਦੀ ਦਰ ਦੇ ਨਾਲ ਜ਼ਮੀਨ ਚਾਹੇ ਜਿੰਨੀ ਮਰਜ਼ੀ ਖਰੀਦ ਲਓ, ਯਾਨੀ ਕਿ 100 ਰੁਬੈਲਸ ਦੇ ਕੇ 1000 ਰੁਬੈਲਸ ਦੇ ਕੇ ਜਿੰਨਾ ਮਰਜ਼ੀ ਤੁਸੀਂ ਲੈਣ ਜਿੰਨੀ ਚਾਹੁੰਦੇ ਉਨੀ ਜ਼ਿਆਦਾ ਲੈ ਸਕਦੇ ਹੋ। ਉਹਨਾਂ ਦੀ ਜਿਹੜੀਆਂ ਜ਼ਮੀਨਾਂ ਨੇ ਉਹ ਬਹੁਤ ਜ਼ਿਆਦਾ ਉਪਜਾਊ ਨੇ, ਉਹਨਾਂ ਨੂੰ ਬਸ ਫਸਲ ਦੇ ਬਦਲੇ ਇੱਕ ਘੋੜਾ ਚਾਹੀਦਾ ਜਿਹੜਾ ਕਿ ਉੱਚੀ ਨਸਲ ਦਾ ਹੋਵੇ ਅਤੇ ਵਧੀਆ ਹੋਵੇ। ਪਾਖਮ ਦੇ ਮਾਈਂਡ ਦੇ ਵਿੱਚ ਤਾਂ ਇਹ ਚੀਜ਼ ਆ ਜਾਂਦੀ ਹੈ ਵੀ ਹੁਣ ਕੀ ਆ ਉਹ ਉਸ ਲੋਕਾਂ ਕੋਲ ਜਾਵੇ ਅਤੇ ਉਹਨਾਂ ਤੋਂ ਇਹ ਚੀਜ਼ ਲਵੇ ਅਤੇ ਉਹ ਆਪਣੇ ਘਰ ਅਤੇ ਆਪਣੇ ਪਸ਼ੂ ਜਿਹੜੇ ਹੋਰ ਸਾਰੀਆਂ ਚੀਜ਼ਾਂ ਨੇ ਉਹਨੂੰ ਵੇਚਣ ਦਿੰਦਾ ਵਾ ਅਤੇ ਉਹ ਨਵੀਂ ਜਗ੍ਹਾ ਖਰੀਦਣੇ ਚਾਹੁੰਦਾ ਹੁੰਦਾ ਵਾ ਤਾਂ ਜੋ ਕੀ ਆ ਉਹ ਹੋਰ ਜ਼ਿਆਦਾ ਫਾਰਮਿੰਗ ਕਰੇ ਅਤੇ ਉਹ ਤੋਂ ਪੈਸੇ ਜਨਰੇਟ ਹੋਣ ਅਤੇ ਉਹ ਇੱਕ ਵੱਡੀ ਸਾਰੀ ਇਮਾਰਤ ਖੜੀ ਕਰੇ ਜਿਹਨੂੰ ਉਹ ਖਰੀਦ ਸਕੇ ਅਤੇ ਉਹਦਾ 10 ਗੁਣਾ ਉਹਨੂੰ ਧਨ ਪ੍ਰਾਪਤ ਹੋ ਜਾਵੇ। ਜਿਹੜਾ ਪਾਖਮ ਹੁੰਦਾ ਵਾ ਨਵੀਂ ਲੈਂਡ ਲੈਣ ਬਾਰੇ ਬਹੁਤ ਕੁਛ ਖੁਸ਼ ਹੁੰਦਾ ਵਾ ਅਤੇ ਉਹ ਇਹ ਸੋਚਦਾ ਹੁੰਦਾ ਵੀ ਜੇਕਰ ਮੇਰੇ ਕੋਲ ਉਸਦੇ ਕੋਲ ਜਿੰਨੀ ਜ਼ਮੀਨ ਨਹੀਂ ਸੀ ਜੇਕਰ ਉਹ ਮਿਲ ਜਾਵੇ ਤਾਂ ਉਹਦੇ ਉੱਤੇ ਹੋਰ ਵੀ ਜ਼ਿਆਦਾ ਚੀਜ਼ਾਂ ਬੀਜੂਗਾ ਅਤੇ ਉਹਦੇ ਨਾਲ ਨਾਲ ਕੀ ਕਰੇਗਾ ਉਹ ਆਪਣੀ ਲਾਈਫ ਨੂੰ ਵਧੀਆ ਬਣਾ ਸਕੇਗਾ। ਤਾਂ ਇਹ ਚੀਜ਼ ਸੋਚਦਾ ਵਾ ਅਤੇ ਉਹ ਸੋਚਣ ਦੇ ਲਈ ਉਹ ਕੀ ਆ ਪਾਖਮ ਜਿਹੜਾ ਵਾ ਉਹ ਬੀਜ ਖਰੀਦਣਾ ਚਾਹੁੰਦਾ ਹੁੰਦਾ ਅਤੇ ਵੇਚਣ ਦਾ ਨਿਸ਼ਚੇ ਕਰ ਲੈਂਦਾ ਅਤੇ ਉਹਦੇ ਕੋਲ 1300 ਏਕੜ ਜਿਹੜੀ ਜ਼ਮੀਨ ਆ ਉਹ ਵੇਚਣਾ ਚਾਹੁੰਦਾ ਸੀ ਵੀ ਉਹ ਸੋਚਦਾ ਸੀ ਵੀ ਉਹ ਜਿਹੜਾ ਉਹ ਕਿਸਾਨ ਸੀਗਾ ਉਹ ਦੱਸਦਾ ਵੀ ਉਹ 1300 ਏਕੜ ਵੇਚਣਾ ਚਾਹੁੰਦਾ ਸੀ ਅਤੇ ਉਹ ਜਿਹੜਾ ਪਾਖਮ ਸੀਗਾ ਉਹ ਸੌਦੇ ਲਈ ਉਹਨੂੰ 1500 ਏਕੜ ਜਿਹੜਾ ਵਾ ਇੱਕ ਮੁੱਲ ਜਿਹੜਾ ਵਾ ਉਹਨੂੰ ਦੇ ਦਿੰਦਾ ਅਤੇ ਬਾਕੀ ਉਹਨੂੰ ਕਹਿੰਦਾ ਵੀ ਬਾਕੀ ਮੈਂ ਤੁਹਾਨੂੰ ਬਾਅਦ ਵਿੱਚ ਦੇ ਦੂੰਗਾ। ਤਾਂ ਇਹ ਸੌਦਾ ਜਿਹੜਾ ਸੀ ਉਹ ਠੀਕ ਠਾਕ ਹੋ ਜਾਂਦਾ ਅਤੇ ਉਹ ਉਸੇ ਪਿੰਡ ਦੇ ਵਿੱਚ ਇੱਕ ਹੋਰ ਦੁਬਾਰਾ ਫਿਰ ਇੱਕ ਵਪਾਰੀ ਜਾਂ ਲੰਘਦਾ ਵਾ ਅਤੇ ਉਹਨੂੰ ਕੀ ਆ ਘੋੜੇ ਨੂੰ ਚਾਰਾ ਦੇ ਕੇ ਉਹ ਪਾਖਮ ਦੇ ਕੋਲ ਰੁਕਿਆ ਅਤੇ ਉਹਨੇ ਸਾਰਾ ਕੁਛ ਉਹਨੂੰ ਦੱਸਿਆ ਵੀ ਭਾਈ ਇਹ ਜਿਹੜੀ ਜ਼ਮੀਨ ਆ ਉਹ ਕੀ ਆ ਮੈਂ ਇੱਕ ਬਹੁਤ ਜ਼ਿਆਦਾ ਅਮੀਰ ਪਰਸਨ ਆ ਅਤੇ ਮੇਰੇ ਕੋਲ ਕੀ ਆ ਇੱਕ ਪਲੈਂਟੀ ਆਫ ਲੈਂਡ ਆ ਦੱਸੀ ਹੈ ਵੀ ਪਲੈਂਟੀ ਆਫ ਲੈਂਡ ਆ ਜਿਹੜੀ ਕਿ ਮੈਨੂੰ ਕੀ ਆ ਇੱਕ ਵਸੀਰ ਲੋਕਸ ਨੇ ਉਹਨਾਂ ਨੇ ਦਿੱਤੀ ਆ। ਉਹ ਲੋਕ ਕੀ ਨੇ ਟੈਂਟਾਂ ਦੇ ਵਿੱਚ ਰਹਿੰਦੇ ਆ ਉਹ 1000 ਰੁਬੈਲਸ ਦਾ 1300 ਏਕੜ ਜ਼ਮੀਨ ਖਰੀਦ ਸਕਦੇ ਹੋ ਵੀ ਜਿੰਨੀ ਜ਼ਮੀਨ ਚਾਹੁੰਦੇ ਹੋ ਤੁਸੀਂ ਉਨੀ ਜ਼ਿਆਦਾ ਖਰੀਦ ਸਕਦੇ ਹੋ। ਤਾਂ ਪਹਿਲਾਂ ਤੋਂ ਆਪਣੀ ਵਾਈਫ ਅਤੇ ਉਹ ਆਪਣੇ ਜਿਹੜਾ ਵਾਈਫ ਆ ਉਹਦੇ ਸਾਹਮਣੇ ਤਾਂ ਇਹ ਚੀਜ਼ ਸ਼ੋਅ ਕਰਦਾ ਵੀ ਮੈਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ, ਮੈਂ ਇੰਨੀ 1300 ਏਕੜ ਦੇ ਵਿੱਚ ਹੀ ਖੁਸ਼ ਹਾਂ ਜਿਹੜੀ ਮੈਂ ਹੁਣ ਲਈ ਆ ਨਵੀਂ। ਪਰ ਉਹਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ ਬੈਠੀ ਹੁੰਦੀ ਆ ਵੀ ਮੈਂ ਕੀ ਆ ਉੱਥੇ ਜਾਵਾਂ ਅਤੇ ਵਸੀਰ ਲੋਕਾਂ ਨਾਲ ਮਿਲ ਕੇ ਉਹ ਜਿਹੜੇ ਪੈਸੇ ਨੇ ਹਿਸਾਬ ਦੇ ਨਾਲ ਉਹ ਜ਼ਮੀਨ ਲੈ ਲਾਂ।
ਪਾਖਮ ਕੀ ਆ ਉਹ ਸੋਚਦਾ ਵੀ ਉਹਦੇ ਕੋਲ ਪਲੈਂਟੀ ਆਫ ਲੈਂਡ ਹੋ ਜਾਏਗੀ ਤਾਂ ਉਹਦੇ ਕੋਲ ਜਿੰਨੀ ਮਰਜ਼ੀ ਚੀਜ਼ ਖਰੀਦ ਗਰੋਸ ਕਰ ਸਕਦਾ ਅਤੇ ਉਹ ਤੋਂ ਹੋਰ ਵੀ ਇਨਕਮ ਜਨਰੇਟ ਕਰ ਸਕਦਾ ਕਿਉਂਕਿ ਹੁਣ ਜਿਹੜਾ ਉਹਦੇ ਅੰਦਰ ਕੀ ਆ ਲਾਲਚ ਪੈਦਾ ਹੋ ਚੁੱਕਿਆ ਵਾ ਉਹ ਚਾਹੁੰਦਾ ਵਾ ਵੀ ਉਹ ਕੀ ਆ ਉਹ ਵਧੀਆ ਢੰਗ ਦੇ ਨਾਲ ਆਪਣੀ ਲਾਈਫ ਨੂੰ ਸਪੈਂਡ ਕਰਨਾ ਚਾਹੁੰਦਾ ਵਾ ਤਾਂ ਇੱਕ ਜਿਹੜਾ ਪਰਸਨ ਹੁੰਦਾ ਉਹਦੇ ਕੋਲ ਆਇਆ ਹੁੰਦਾ ਉਹਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਅੰਦਰ ਬਿਠਾਉਂਦਾ ਵਾ ਅਤੇ ਉਹਨੂੰ ਦੱਸਦਾ ਵਾ ਵੀ ਜਿਹੜੇ ਵਸੀਰ ਲੋਕ ਨੇ ਉਹ ਕਿਵੇਂ ਤੋਹਫ਼ੇ ਵੰਡਦੇ ਨੇ ਜਾਂ ਵਸੀਰ ਲੋਕਾਂ ਨੂੰ ਕੀ ਆ ਸੁੰਦਰ ਜਿਹੜੀਆਂ ਚੀਜ਼ਾਂ ਨੇ ਉਹ ਬਹੁਤ ਜ਼ਿਆਦਾ ਪਸੰਦ ਨੇ ਵੀ ਤੁਸੀਂ ਕੋਈ ਬਿਊਟੀਫੁਲ ਥਿੰਗਸ ਉਹਦੇ ਲਈ ਲੈ ਜਾਓ ਜਾਂ ਮੱਖੀਆਂ ਮੁੱਖੀਆਂ ਲੈ ਜਾਓ ਵੀ ਜਿਹਦੇ ਨਾਲ ਉਹ ਬਹੁਤ ਜ਼ਿਆਦਾ ਖੁਸ਼ ਹੁੰਦੇ ਆ ਪਰ ਉਹ 1,000 ਰੁਪਏ ਦਾ ਪ੍ਰਤੀ ਦਿਨ ਦੇ ਹਿਸਾਬ ਨਾਲ ਜਿੰਨੀ ਮਰਜ਼ੀ ਜ਼ਮੀਨ ਖਰੀਦ ਸਕਦੇ ਹੋ ਤਾਂ ਉਹ ਬੰਦਾ ਕਾਫੀ ਖੁਸ਼ ਹੁੰਦਾ ਉਹ ਸੋਚਦਾ ਵੀ 1,000 ਰੁਪਏ ਦਾ ਕੁਝ ਵੀ ਨਹੀਂ ਹੈਗੇ ਅਤੇ ਮੈਂ ਜਿੰਨੀ ਜ਼ਿਆਦਾ ਮਰਜ਼ੀ ਜ਼ਮੀਨ ਖਰੀਦ ਸਕਦਾ ਉਹ ਤੋਂ ਪੁੱਛਦਾ ਵੀ ਭਾਈ ਇਹ ਜ਼ਮੀਨ ਕਿਵੇਂ ਉਹ ਕਾਊਂਟ ਕਿਵੇਂ ਕਰਦੇ ਆ ਜਾਂ ਉਹਦੀ ਮੇਜਰਮੈਂਟਸ ਕਿਵੇਂ ਕਰਦੇ ਆ ਤਾਂ ਉਹਨੂੰ ਦੱਸਦਾ ਵੀ ਜਿੰਨਾ ਵੀ ਤੁਸੀਂ ਇੱਕ ਟਾਈਮ ਇੱਕ ਦਿਨ ਦੇ ਵਿੱਚ ਜਿੰਨਾ ਜ਼ਿਆਦਾ ਚੱਕਰ ਕੱਟੋਗੇ ਚਾਹੇ ਤੁਸੀਂ ਛੋਟਾ ਜਿਹਾ ਕਰ ਲਓ ਚਾਹੇ ਬਹੁਤ ਵੱਡਾ ਕੱਟ ਲਓ ਕਹਿੰਦੇ ਇੱਕ ਦਿਨ ਦੇ ਜਾਣੀ ਕਿ ਦਿਨ ਦੇ ਖਤਮ ਹੋਣ ਤੱਕ ਤੁਸੀਂ ਉੱਥੇ ਤੱਕ ਪਹੁੰਚਣਾ ਵਾ ਜਿੱਥੋਂ ਤੁਸੀਂ ਸਟਾਰਟ ਕੀਤਾ ਵਾ ਨਹੀਂ ਫਿਰ ਉਹ ਜਿਹੜੇ ਤੁਹਾਡੇ ਪੈਸੇ ਨੇ ਉਹ ਜ਼ਬਤ ਹੋ ਜਾਣਗੇ ਜੇਕਰ ਤੁਸੀਂ ਉਹ ਪੂਰਾ ਚੱਕਰ ਕੰਪਲੀਟ ਨਾ ਕਰ ਸਕੇ ਸੂਰਜ ਡੁੱਬਣ ਤੋਂ ਪਹਿਲਾਂ ਜੇਕਰ ਤੁਸੀਂ ਕੰਪਲੀਟ ਕਰ ਲਿਆ ਤਾਂ ਜਿੰਨਾ ਏਰੀਆ ਤੁਸੀਂ ਕਵਰ ਕੀਤਾ ਉਹ ਸਾਰੀ ਜਗ੍ਹਾ ਤੁਹਾਡੇ ਕੋਲ ਪਾਖਮ ਜਿਹੜਾ ਹੁੰਦਾ ਵਾ ਇਹ ਗੱਲ ਸੁਣ ਕੇ ਕਾਫੀ ਜ਼ਿਆਦਾ ਖੁਸ਼ ਹੁੰਦਾ ਉਹ ਕਹਿੰਦਾ ਵੀ ਬਹੁਤ ਵਧੀਆ ਗੱਲ ਆ ਵੀ ਇਹਦੇ ਨਾਲ ਕੀ ਆ ਮੈਂ ਜਿੰਨੀ ਮਰਜ਼ੀ ਜਿੰਨਾ ਮੇਰੇ 'ਤੇ ਦਮ ਹੋਊਗਾ ਮੈਂ ਉਨੀ ਜ਼ਿਆਦਾ ਤੁਰੂੰਗਾ ਅਤੇ ਮੈਂ ਉਨੀ ਜ਼ਿਆਦਾ ਲੈਂਡ ਲੈ ਲੂੰਗਾ ਅਤੇ ਮੇਰੇ ਕੋਲ ਕੀ ਆ ਜਿਹੜੇ ਪਾਊਂਡ ਨੇ ਜਾਂ ਰੁਬੈਲਸ ਨੇ ਉਹ ਹੈਗੇ ਹੀ ਨੇ ਤਾਂ ਉਹ ਪੂਰੇ ਦਿਨ ਪੂਰਾ ਰਾਤ ਖੁਸ਼ ਹੁੰਦਾ ਅਤੇ ਅਗਲੀ ਸਵੇਰ ਜਦੋਂ ਪਰਸਨ ਚਲਿਆ ਜਾਂਦਾ ਤਾਂ ਜਿਹੜਾ ਪਾਖਮ ਹੁੰਦਾ ਉਹ ਕਾਫੀ ਜ਼ਿਆਦਾ ਪੂਰੀ ਰਾਤ ਸੋਚਦਾ ਨਹੀਂ ਹੈਗਾ ਉਹੀ ਚੀਜ਼ ਸੋਚਦਾ ਰਹਿੰਦਾ ਵੀ ਹਾਂ ਵੀ ਮੈਂ ਕਿੰਨੀ ਜਗ੍ਹਾ ਲੈ ਸਕਦਾ ਵਾਂ ਕਿੰਨਾ ਕਿੰਨਾ ਚੱਕਰ ਕੱਟਾਂਗਾ ਕਿੰਨਾ ਨਹੀਂ ਕੱਟੂੰਗਾ ਉਹ ਸਵੇਰ ਹੋਣ ਦਾ ਵੇਟ ਕਰਦਾ ਹੁੰਦਾ ਸਵੇਰ ਹੋਣ ਦੇ ਥੋੜ੍ਹੇ ਸਮੇਂ ਪਹਿਲਾਂ ਹੀ ਉਹਦੀ ਅੱਖ ਲੱਗੀ ਹੁੰਦੀ ਆ ਅਤੇ ਉਹਦਾ ਨੌਕਰ ਉਹਨੂੰ ਜਗਾਉਂਦਾ ਵਾ ਅਤੇ ਵਸੀਰ ਲੋਕ ਉਹ ਸੋਚਦਾ ਵੀ ਹੁਣ ਕੀ ਆ ਵਸੀਰ ਲੋਕਾਂ ਕੱਲ੍ਹ ਨੂੰ ਚੱਲਿਆ ਜਾਵੇ ਤਾਂ ਉਹ ਮਾਰਨਿੰਗ ਕੀ ਆ ਆਪਣੀ ਵਾਈਫ ਨੂੰ ਉੱਥੋਂ ਡਿਸਪੀਅਰ ਹੋ ਕੇ ਉਹਨੂੰ ਕਹਿੰਦਾ ਵੀ ਹਾਂਜੀ ਮੈਂ ਜਾਣਾ ਵਾ ਅਤੇ ਹੁਣ ਉਹ ਕੀ ਆ ਪਹਾੜੀ ਵੱਲ ਤੁਰ ਪੈਂਦਾ ਵਾ ਕਾਫੀ ਏਰੀਆ ਕ੍ਰੋਸ ਕਰਨ ਤੋਂ ਬਾਅਦ ਜਿਹੜਾ ਉਹ ਪਰਸਨ ਆ ਆ ਦੱਸਿਆ ਗਿਆ ਵੀ ਕਿਸ ਤਰੀਕੇ ਨਾਲ ਉਹਨਾਂ ਦੀ ਗੱਲਬਾਤ ਹੁੰਦੀ ਆ ਉਹ ਦੂਸਰੇ ਪਰਸਨ ਦੇ ਨਾਲ ਅਤੇ ਜਦੋਂ ਉਹ ਉਸ ਪਰਸਨ ਦੇ ਨਾਲ ਉਹਦੇ ਅਕੋਰਡਿੰਗ ਜਿਵੇਂ ਉਹ ਦੱਸਦਾ ਸੀ ਵੀ ਰਿਵਰ ਆ ਰਿਵਰ ਨੂੰ ਕ੍ਰੋਸ ਕਰਨ ਤੋਂ ਬਾਅਦ ਇੱਕ ਜ਼ਮੀਨਾਂ ਆਉਣਗੀਆਂ ਕਾਫੀ ਅਤੇ ਉੱਤੇ ਕਾਫੀ ਸਾਰੇ ਬੰਦੇ ਖੜ੍ਹੇ ਹੋਣਗੇ ਅਤੇ ਹੁਣ ਉਹ ਜਿਹੜੇ ਬੰਦੇ ਨੇ ਉਹ ਕੀ ਨੇ ਸਾਰੇ ਕੀ ਨੇ ਜਿਹੜਾ ਸਾਡਾ ਡੈਵਲ ਸੀ ਉਹਨੇ ਕ੍ਰੀਏਟ ਕੀਤੇ ਗਏ ਹੁੰਦੇ ਉਹ ਆਰਟੀਫਿਸ਼ਲ ਪਰਸਨ ਨੇ ਉੱਥੇ ਕੁਛ ਵੀ ਨਹੀਂ ਹੁੰਦਾ ਬਸ ਉਹਦੇ ਦੁਆਰਾ ਕ੍ਰੀਏਟ ਕੀਤੀ ਗਈ ਕੀ ਹੁੰਦਾ ਵਾ ਇਲਿਊਸ਼ਨ ਹੁੰਦਾ ਵਾ ਜਾਂ ਤੁਸੀਂ ਕਹਿ ਦਿਓ ਵੀ ਇੱਕ ਅੱਖਾਂ ਦਾ ਧੋਖਾ ਹੁੰਦਾ ਉਹ ਕੀਤਾ ਹੁੰਦਾ ਵਾ ਅਤੇ ਉੱਥੇ ਕੀ ਹੁੰਦੇ ਆ ਕਾਫੀ ਬੰਦੇ ਖੜ੍ਹੇ ਹੁੰਦੇ ਆ ਉਹਨਾਂ ਦੇ ਵਿੱਚ ਇੱਕ ਪਰਸਨ ਜਿਹੜਾ ਹੁੰਦਾ ਵਾ ਉਹਦੇ ਟੋਪੀ ਪਾਈ ਹੁੰਦੀ ਆ ਪਾਖਮ ਉਹਨਾਂ ਕੋਲ ਪਹੁੰਚਦਾ ਉਹਦੀਆਂ ਅੱਖਾਂ ਦੇ ਵਿੱਚ ਬਹੁਤ ਸਾਰੀ ਚਮਕ ਹੁੰਦੀ ਆ ਕਿਉਂਕਿ ਉਹ ਚਾਹੁੰਦਾ ਹੁੰਦਾ ਵੀ 1,000 ਰੁਪਏ ਦੇ ਕੇ ਉਹ ਬਹੁਤ ਸਾਰੇ ਪੈਸੇ ਇਕੱਠੇ ਕਰਨਾ ਚਾਹੁੰਦਾ ਹੁੰਦਾ ਵਾ ਅਤੇ ਇਹ ਚੀਜ਼ ਸੋਚ ਕੇ ਉਹ ਦੇਖਦਾ ਵਾ ਅਤੇ ਉਹ ਜਾਂਦਾ ਉਹਨਾਂ ਪਰਸਨ ਨੂੰ ਪੁੱਛਦਾ ਬੜੇ ਆਦਰ ਨਾਲ ਵੀ ਕੀ ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਇੱਥੇ ਦਾ ਮੁਖੀਆ ਕੌਣ ਆ ਤਾਂ ਉਹ ਦੱਸਦਾ ਇੱਕ ਪਰਸਨ ਉਹਦੀ ਟੋਪੀ ਕੰਨੀ ਇੱਕ ਟੋਪੀ ਵਾਲੇ ਬੰਦੇ ਕੰਨੀ ਹੈਂਡ ਕਰਕੇ ਕਹਿੰਦਾ ਜੀ ਉਹ ਬੰਦਾ ਵਾ ਵੀ ਜਿਹੜਾ ਸਾਡੇ ਮੁਖੀਆ ਨੇ ਉਹ ਫਿਰ ਪਾਖਮ ਉਹਦੇ ਕੋਲ ਜਾਂਦਾ ਅਤੇ ਉਹਦੇ ਸਾਹਮਣੇ ਜਿਹੜੀ ਟੋਪੀ ਕੱਢ ਕੇ ਆਪਣੇ ਜਿਹੜੇ ਪੈਸੇ ਨੇ ਉਹਦੇ ਸਾਹਮਣੇ ਰੱਖ ਦਿੰਦਾ ਹਲੇ ਸੂਰਜ ਚੜ੍ਹਿਆ ਹੀ ਹੁੰਦਾ ਵਾ ਅਤੇ ਉਹ ਸੋਚਦਾ ਵੀ ਹਾਂਜੀ ਹੁਣ ਮੈਂ ਠੀਕ ਆ ਉਹ ਚੀਜ਼ ਲਈ ਤਿਆਰ ਹੁੰਦਾ ਵਾ ਅਤੇ ਪਾਖਮ ਉਹਨੂੰ ਕਹਿੰਦਾ ਜੀ ਮੈਂ ਹੁਣ ਰੈਡੀ ਹਾਂ ਕਿ ਮੈਂ ਹੁਣ ਜਾ ਕੇ ਆਪਣੀ ਲੈਂਡ ਦਾ ਕਵਰ ਕਰ ਸਕਦਾ ਏਰੀਆ ਤਾਂ ਉਹਨੂੰ ਪਹਿਲਾਂ ਹੀ ਉਹਨੂੰ ਪੂਰੀ ਸ਼ਰਤ ਸਮਝਾਈ ਹੁੰਦੀ ਆ ਤਾਂ ਉਹਨੂੰ ਦੱਸ ਦਿੰਦਾ ਵੀ ਤੁਹਾਨੂੰ ਸਾਰਾ ਕੁਝ ਪਤਾ ਵਾ ਨਾ ਤਾਂ ਪਾਖਮ ਕਹਿੰਦਾ ਹਾਂਜੀ ਮੈਨੂੰ ਸਾਰਾ ਕੁਝ ਪਤਾ ਵਾ ਵੀ ਸੂਰਜ ਹੁਣੀ ਸਟਾਰਟ ਹੋਇਆ ਵਾ ਉਹ ਆਪਣੇ ਨਾਲ ਕੁਝ ਰੋਟੀ ਲੈ ਜਾਂਦਾ ਪਾਣੀ ਦੀ ਇੱਕ ਬੋਟਲ ਜੀ ਲੈ ਜਾਂਦਾ ਤਾਂ ਜੋ ਕਿ ਅੱਜ ਰਸਤੇ ਵਿੱਚ ਉਹਨੂੰ ਲੋੜ ਪਈ ਤਾਂ ਉਹਨੂੰ ਖਾਂਦਾ ਜਾਏਗਾ ਅਤੇ ਉਹਨੇ ਨਿਸ਼ਾਨ ਦੇ ਲਈ ਇੱਕ ਕੀ ਆ ਇੱਕ ਸਪਰਿੱਡ ਲੈ ਲੈਂਦਾ ਕਹੀ ਲੈ ਲੈਂਦਾ ਵੀ ਜਿੱਥੇ ਮੈਨੂੰ ਉੱਥੇ ਕੀ ਆ ਨਿਸ਼ਾਨੀਆਂ ਵੀ ਲਾਉਣੀਆਂ ਪੈਣਗੀਆਂ ਵੀ ਇੱਥੇ ਕੀ ਆ ਵੀ ਮੈਨੂੰ ਇੰਨੀ ਏਰੀਆ ਚੱਕ ਲਿਆ ਤਾਂ ਇਸ ਤਰੀਕੇ ਨਾਲ ਉਹ ਕੀ ਆ ਪਾਖਮ ਸ਼ੁਰੂ ਦੇ ਵਿੱਚ ਤਾਂ ਬਹੁਤ ਹੌਲੀ ਨਹੀਂ ਹੁੰਦਾ ਨਾ ਬਹੁਤ ਤੇਜ਼ ਹੁੰਦਾ ਤੁਰਦਾ ਰਹਿੰਦਾ ਵਾ 1,000 ਗਜ਼ ਦੇ ਬਾਅਦ ਜਾ ਕੇ ਖੱਡਾ ਪੁੱਟਦਾ ਯਾਨੀ ਕਿ ਇੱਕ ਹੋਲ ਕਰਦਾ ਹੋਲ ਦੇ ਵਿੱਚ ਇੱਕ ਨਿਸ਼ਾਨੀ ਦੇ ਤੌਰ 'ਤੇ ਇੱਕ ਚੀਜ਼ ਗੱਡ ਦਿੰਦਾ ਤਾਂ ਜੋ ਕੀ ਆ ਵੀ ਉੱਥੇ ਉਹਨੂੰ ਪਤਾ ਲੱਗਦਾ ਰਿਹਾ ਦਿਖਾਇਆ ਗਿਆ ਏਰੀਆ ਵੀ ਕਿੱਦਾਂ ਦਾ ਸੀ ਅਤੇ ਉੱਥੇ ਜਾ ਕੇ ਉਹ ਦੇਖੋ ਆ ਖੱਡਾ ਕੱਢ ਦਿੰਦਾ ਖੱਡੇ ਕੱਢ ਕੇ ਕੀ ਕਰਦਾ ਵਾ ਉੱਥੇ ਰੁਕਣ ਦੇ ਲਈ ਰੁਕ ਜਾਂਦਾ ਵੀ ਇੱਥੇ ਕੀ ਆ ਮੈਂ ਇੱਕ ਪੇਜ ਕੱਢ ਦਿੰਦਾ ਵੀ ਤਾਂ ਜੋ ਕੀ ਆ ਵਿਜ਼ੀਬਲ ਹੁੰਦਾ ਰਹੇ ਵੀ ਮੈਂ ਇੱਥੋਂ ਇੱਥੇ ਤੱਕ ਆ ਚੁੱਕਿਆ ਸੀ ਤਾਂ ਹੌਲੀ ਹੌਲੀ ਉਹ ਕੀ ਕਰਦਾ ਵਾ ਹਰੇਕ ਥਾਵੇਂ ਜਿਹੜਾ ਮਿੱਟੀ ਦਾ ਢੇਰ ਆ ਉਹ ਹੁਣ ਜਿਹੜਾ ਵਾ ਉੱਥੇ ਪੜਦਾ ਰਹਿੰਦਾ ਥੋੜ੍ਹੀ ਦੂਰ ਤੋਂ ਬਾਅਦ ਜਾ ਕੇ ਹੁਣ ਪਾਖਮ ਕੀ ਆ ਹੁਣ ਕਾਫੀ ਤੇਜ਼ ਚੱਲਣ ਲੱਗ ਜਾਂਦਾ ਗਰਮੀ ਹੋਰ ਵੀ ਜ਼ਿਆਦਾ ਵੱਧ ਜਾਂਦੀ ਆ ਧੁੱਪ ਤੇਜ਼ ਹੋ ਜਾਂਦੀ ਆ ਉਹ ਆਪਣਾ ਕੋਟ ਉਤਾਰ ਕੇ ਰੱਖ ਕੇ ਮੋਢਿਆਂ 'ਤੇ ਰੱਖ ਲੈਂਦਾ ਫਿਰ ਉਹ 3 ਮੀਲ ਫੇਰ ਜਾਂਦਾ ਵਾ ਫਿਰ ਉਹ ਪਿੱਛੇ ਮੁੜ ਕੇ ਦੇਖਦਾ ਵਾ ਤਾਂ ਉਹ ਪਹਾੜੀ ਜਿਹੜੀ ਹੁੰਦੀ ਆ ਉਹ ਮੁਸ਼ਕਲ ਨਾਲ ਦਿਖ ਰਹੀ ਹੁੰਦੀ ਆ ਅਤੇ ਉੱਥੇ ਲੋਕ ਜਿਹੜੇ ਹੁੰਦੇ ਆ ਜਮਾਂ ਹੀ ਇੱਕ ਆਂਟ ਦੀ ਤਰ੍ਹਾਂ ਯਾਨੀ ਕਿ ਕੀੜੀਆਂ ਦੀ ਤਰੀਕੇ ਨਾਲ ਦੇਖਦੇ ਹੁੰਦੇ ਆ ਜਿਹੜਾ ਪਾਖਮ ਨੇ ਇੱਕ ਖੱਡਾ ਪੁੱਟਿਆ ਸੀ ਉਹਦਾ ਘਾਹ ਜਿਹੜੀ ਮਿੱਟੀ ਦੇ ਨਾਲ ਉਹ ਸਾਰਾ ਕੁਝ ਢੇਰੀ ਕਰ ਦਿੱਤਾ ਫਿਰ ਉਹਨੇ ਕੀ ਆ ਹੁਣ ਉਹ ਕਾਫੀ ਥਕਾਵਟ ਮਹਿਸੂਸ ਕਰ ਰਿਹਾ ਕਿਉਂਕਿ ਕਾਫੀ
ਉਹ ਸੋਚਦਾ ਵੀ ਚੱਲ ਮੈਂ ਹੁਣ ਇੰਨਾ ਕੁ ਏਰੀਆ ਰੁਕ ਜਾਂਦਾ। ਹੁਣ ਕਾਫੀ ਥੱਕਿਆ ਹੋਣ ਕਰਕੇ ਉਹਨੇ ਜਿੰਨਾ ਵੀ ਸਮਾਨ ਕੈਰੀ ਕੀਤਾ ਸੀ ਹੌਲੀ ਹੌਲੀ ਉਹ ਸਿੱਟਦਾ ਗਿਆ, ਸਿਰਫ ਉਹਦੇ ਹੱਥ ਦੇ ਵਿੱਚ ਸਪਿੱਟ ਸੀਗੀ ਬਹੁਤ ਜ਼ਿਆਦਾ ਥੱਕਣ ਕਰਕੇ। ਉਹ ਤੋਂ ਹੁਣ ਤੁਰਿਆ ਵੀ ਨਹੀਂ ਜਾ ਰਿਹਾ ਸੀ, ਹੁਣ ਉਹ ਕੀ ਆ ਇੱਕ ਪੈਰ ਪੁੱਟਦੇ ਹੋਏ ਵੀ ਉਹਦੇ ਪੈਰ ਨਹੀਂ ਪੁੱਟੇ ਜਾ ਰਹੇ ਸੀ, ਉਹਦੀ ਟੋਪੀ ਸਾਰੀਆਂ ਚੀਜ਼ਾਂ ਉਹਦੀਆਂ ਗਿਰ ਚੁੱਕੀਆਂ ਸੀਗੀਆਂ ਕਿਉਂਕਿ ਹੁਣ ਲਾ ਲਾ ਕੇ ਸਿੱਟ ਰਿਹਾ ਸੀ, ਕਿਉਂਕਿ ਹੁਣ ਉਹਨੂੰ ਚੱਲਣ ਦੇ ਲਈ ਕੁਛ ਵੀ ਨਹੀਂ ਸੀ। ਉਹ ਇੱਕ ਕਿਸੇ ਚੀਜ਼ ਦਾ ਸਹਾਰਾ ਲੈਣਾ ਚਾਹੁੰਦਾ ਸੀ ਤਾਂ ਜੋ ਕੀ ਆ ਹੌਲੀ ਹੌਲੀ ਉਸ ਚੀਜ਼ ਦੇ ਸਹਾਰੇ ਅੱਗੇ ਤੱਕ ਜਾ ਸਕੇ। ਉਹ ਹੁਣ ਅੱਗੇ ਸਾਹਮਣੇ ਦੇਖਦਾ ਵਾ ਤਾਂ ਉਹਨੂੰ ਜਿਹੜੀਆਂ ਚੀਜ਼ਾਂ ਕੁਛ ਵੀ ਨਹੀਂ ਦਿਖਾਈ ਦਿੰਦੀਆਂ ਤਾਂ ਉਹਨੂੰ ਪਤਾ ਲੱਗਦਾ ਵੀ ਮੈਂ ਹਾਲੇ ਕਾਫੀ ਏਰੀਆ ਕਵਰ ਕਰਨਾ ਵਾ। ਤਾਂ ਉਹ ਕੀ ਆ ਫਿਰ ਵੀ ਹੌਲੀ ਹੌਲੀ ਜਿਹੜਾ ਵਾ ਉਹ ਤੁਰਦਾ ਰਹਿੰਦਾ ਵਾ ਅਤੇ ਉਹ ਟਰਾਈ ਕਰਦਾ ਉੱਥੇ ਤੱਕ ਪਹੁੰਚਣ ਦੀ। ਸੌਣ ਦੇ ਲਈ ਸੋਚਦਾ ਵੀ ਮੈਂ ਕੁਛ ਟਾਈਮ ਰੈਸਟ ਕਰਾਂ, ਪਰ ਉਹ ਸੋਚਦਾ ਵੀ ਜੇਕਰ ਮੈਂ ਰੈਸਟ ਕੀਤੀ ਤਾਂ ਮੈਂ ਉੱਥੇ ਪਹੁੰਚ ਨਹੀਂ ਸਕਦਾ। ਸੂਰਜ ਜਿਹੜਾ ਵਾ ਹੌਲੀ ਹੌਲੀ ਜਿਹੜਾ ਡੁੱਬਣ ਵਾਲਾ ਹੋ ਜਾਂਦਾ ਅਤੇ ਉਹ ਵੀ ਆਪਣੇ ਜਿਹੜੀ ਲੈਂਡ ਆ ਜਿੱਥੇ ਤੱਕ ਉਹਨੇ ਨਿਸ਼ਚੇ ਕੀਤਾ ਸੀਗਾ ਉੱਥੇ ਤੱਕ ਆਪਣੇ ਗੋਲ ਤੱਕ ਪਹੁੰਚਣ ਵਾਲਾ ਹੁੰਦਾ ਵਾ। ਪਰ ਉਹ ਫਿਰ ਵੀ ਹੌਲੀ ਹੌਲੀ ਉਹ ਹੌਲੀ ਹੌਲੀ ਉਹ ਤੁਰ ਰਿਹਾ ਹੁੰਦਾ, ਡਿੱਗ ਜਾਂਦਾ 2-3 ਵਾਰ ਤਾਂ, ਪਰ ਉਹ ਤੋਂ ਪਹੁੰਚਿਆ ਨਹੀਂ ਜਾਂਦਾ ਹੈਗਾ। ਹੌਲੀ ਹੌਲੀ ਉਹ ਜਿਹੜਾ ਸੰਨ ਆ ਉਹ ਹੋਰ ਥਰੀ ਦੇ ਨਾਲ ਡਿੱਗ ਜਾਂਦਾ ਅਤੇ ਉਹ ਆਪਣੇ ਮਨ ਦੇ ਵਿੱਚ ਹੌਸਲਾ ਦਿੰਦਾ। ਜਿੱਥੇ ਉਹਨੇ ਪਹਿਲਾਂ ਖੱਡਾ ਪੱਟਿਆ ਸੀ ਜਾਂ ਪਹਿਲਾਂ ਹੋਲ ਕੀਤਾ ਸੀ ਉਹਨੂੰ ਉਹ ਦਿਖਣਾ ਸ਼ੁਰੂ ਹੋ ਜਾਂਦਾ ਤਾਂ ਉਹਨੂੰ ਹੌਸਲਾ ਹੋ ਜਾਂਦਾ ਵੀ ਕੀ ਆ ਵੀ ਹੁਣ ਮੈਂ ਆਪਣੀ ਜਿਹੜੀ ਮੰਜ਼ਿਲ ਆ ਜਾਂ ਆਪਣੀ ਜਿਹੜੀ ਡੈਸਟਨੀ ਆ ਉਹਦੇ ਤੱਕ ਪਹੁੰਚਣ ਵਾਲਾ ਵਾਂ। ਤਾਂ ਇਹ ਚੀਜ਼ ਸੋਚ ਕੇ ਜਿਹੜਾ ਪੱਖ ਹੁੰਦਾ ਉਹ ਹੌਲੀ ਹੌਲੀ ਰੁੜਦਾ ਹੁਣ ਪਹੁੰਚ ਰਿਹਾ ਵਾ, ਉਹਨੂੰ ਸਾਰਾ ਕੁਝ ਦਿਖ ਰਿਹਾ ਹੁੰਦਾ। ਅਖੀਰ ਦੇ ਵਿੱਚ ਉਹ ਫਿਰ ਥੋੜ੍ਹਾ ਜਿਹਾ ਖੜ੍ਹਾ ਹੁੰਦਾ ਅਤੇ ਤੁਰ ਕੇ ਜਾਂਦਾ ਅਤੇ ਕੁਛ ਕੁ ਏਰੀਏ ਦੇ ਬਾਅਦ ਜਾ ਕੇ ਉਹ ਡਿੱਗ ਜਾਂਦਾ। ਡਿੱਗਣ ਤੋਂ ਬਾਅਦ ਉਹਦਾ ਜਿਹੜਾ ਹੱਥ ਹੁੰਦਾ ਉਹ ਕੈਪ ਦੇ ਉੱਤੇ ਹੁੰਦਾ ਵਾ ਜਿੱਥੋਂ ਉਹਨੇ ਚੱਲਣਾ ਸਟਾਰਟ ਕੀਤਾ। ਤਾਂ ਜਿਹੜੇ ਉੱਥੇ ਆਲੇ ਦੁਆਲੇ ਜਿਹੜੇ ਪਰਸਨ ਹੁੰਦੇ ਆ ਉਹ ਕਾਫੀ ਖੁਸ਼ ਹੁੰਦੇ ਆ, ਉਹ ਕਹਿੰਦੇ ਵਾਹ ਜੀ ਵਾਹ ਤੁਸੀਂ ਬਹੁਤ ਸਾਰਾ ਏਰੀਆ ਕਵਰ ਕਰ ਲਿਆ, ਵੀ ਤੁਹਾਡੇ ਜਿੰਨਾ ਇੰਨਾ ਬੰਦਾ ਕਿਸੇ ਨੇ ਵੀ ਏਰੀਆ ਕਵਰ ਨਹੀਂ ਕੀਤਾ। ਇਹ ਚੀਜ਼ਾਂ ਜਿਹੜਾ ਪਾਖਮ ਹੁੰਦਾ ਉਹ ਕੋਈ ਰਿਪਲਾਈ ਨਹੀਂ ਦਿੰਦਾ ਅਤੇ ਜਿਹੜਾ ਉਹਦਾ ਮਾਲਕ ਹੁੰਦਾ ਉਹ ਕਹਿੰਦਾ ਵੀ ਸ਼ਾਇਦ ਵੀ ਇਹਨੂੰ ਵੀ ਇਹ ਖੁਸ਼ੀ ਦੇ ਮਾਰੇ ਉੱਠ ਨਹੀਂ ਪਾ ਰਿਹਾ, ਥੱਕ ਗਿਆ ਹੋਣਾ। ਉਹ ਫਿਰ ਉਹਨੂੰ ਸਮਝਾਉਂਦੇ ਆ, ਫਿਰ ਉਹਨੂੰ ਉੱਚੀ ਨੇ ਬੋਲਦੇ ਆ, ਪਰ ਜਿਹੜਾ ਪਾਖਮ ਹੁੰਦਾ ਉਹ ਕੋਈ ਰਿਪਲਾਈ ਨਹੀਂ ਕਰਦਾ। ਅਖੀਰ ਦੇ ਵਿੱਚ ਜਿਹੜਾ ਉਹਦਾ ਮਾਲਕ ਅਤੇ ਉਹਦਾ ਜਿਹੜਾ ਨੌਕਰ ਹੁੰਦਾ ਉਹਨੂੰ ਚੱਕ ਕੇ ਦੇਖਦਾ ਤਾਂ ਉਹ ਕੀ ਹੁੰਦਾ ਵਾ, ਉਹਦੇ ਮੂੰਹ ਦੇ ਵਿੱਚੋਂ ਖੂਨ ਆ ਰਿਹਾ ਹੁੰਦਾ, ਬਲੀਡਿੰਗ ਹੋ ਰਹੀ ਹੁੰਦੀ ਆ ਉਹਦੇ ਮਾਊਥ ਦੇ ਵਿੱਚੋਂ। ਤਾਂ ਇਹ ਚੀਜ਼ ਸ਼ੋਅ ਕਰ ਰਹੀ ਹੁੰਦੀ ਆ ਵੀ ਉਹਦੀ ਡੈਥ ਹੋ ਚੁੱਕੀ ਹੁੰਦੀ ਆ। ਅਤੇ ਅਖੀਰ ਦੇ ਵਿੱਚ ਜਿਹੜੇ ਉੱਥੇ ਦੇ ਪਰਸਨ ਹੁੰਦੇ ਆ ਉਹ ਸਾਰੇ ਕੀ ਆ ਇੱਕ ਜਿਹੜੀ ਲੈਂਡ ਉਹਨੇ ਪੂਰੀ ਕਵਰ ਕੀਤੀ ਹੁੰਦੀ ਆ ਉਹਦੇ ਵਿੱਚੋਂ ਉਹਦੇ ਸਾਈਜ਼ ਦੇ ਅਕੋਰਡਿੰਗ 6 ਫੀਟ ਦਾ ਕੀ ਆ ਇੱਕ ਜਿਹੜਾ ਖੱਡਾ ਜਾਂ ਹੋਲ ਆ ਉਹਨੂੰ ਪੱਟਦੇ ਆ ਅਤੇ ਉਹਦੇ ਵਿੱਚ ਉਹਨੂੰ ਕੀ ਕਰ ਦਿੰਦੇ ਆ ਪਾ ਦਿੰਦੇ ਆ। ਤਾਂ ਉੱਥੋਂ ਫਿਰ ਉਹਨੂੰ ਜਦੋਂ ਕਵਰ ਕਰ ਦਿੰਦੇ ਆ ਤਾਂ ਉਹ ਇੱਕ ਗੱਲ ਕਹਿੰਦਾ ਵੀ ਕਿਸੇ ਵੀ ਬੰਦੇ ਨੂੰ ਕੀ ਆ ਲਾਲਚ ਨਹੀਂ ਕਰਨਾ ਚਾਹੀਦਾ, ਬੰਦੇ ਦੀ ਜ਼ਿੰਦਗੀ ਇੰਨੀ ਥੋੜ੍ਹੀ ਆ ਵੀ ਉਹਨੂੰ ਇਹ ਨਹੀਂ ਪਤਾ ਵੀ ਮੈਂ ਕਦੋਂ ਮਰ ਜਾਣਾ, ਇੰਨੀਆਂ ਲਾਲਚ ਕਰਨ ਦਾ ਕੋਈ ਬੈਨੀਫਿਟ ਨਹੀਂ। ਕਹਿੰਦਾ ਇਹ ਬੰਦੇ ਨੇ ਕੀ ਆ ਇੰਨੀ ਜਗ੍ਹਾ ਕਵਰ ਕਰ ਲਈ ਪਰ ਹੁਣ ਉਹਦੀ ਆਪ ਦੀ ਡੈਥ ਹੋ ਚੁੱਕੀ ਆ ਤਾਂ ਹੁਣ ਉਹਦੇ 'ਤੇ ਖੇਤੀ ਕੌਣ ਕਰੇਗਾ, ਉਹਨੂੰ ਸਿਰਫ ਜਗ੍ਹਾ ਕਿੰਨੀ ਨਸੀਬ ਚਾਹੀਦੀ ਆ 6 ਫੀਟ, ਕਿਉਂਕਿ ਮਰਨ ਤੋਂ ਬਾਅਦ ਜਿਹੜਾ ਉਹਨੂੰ ਦਫਨਾਉਣ ਦੇ ਲਈ ਕੀ ਆ ਸਿਰਫ 6 ਫੁੱਟ ਦੀ ਹੀ ਲੋੜ ਪੈਂਦੀ ਆ, ਉਸ ਤੋਂ ਵੱਧ ਸਾਨੂੰ ਜਗ੍ਹਾ ਦੀ ਲੋੜ ਹੀ ਨਹੀਂ ਹੈਗੀ। ਤਾਂ ਇਹ ਸੀ ਸਟੋਰੀ ਹਾਊ ਮੱਚ ਲੈਂਡ ਡਸ ਦੀ ਆ ਮੈਨ ਨੀਡਿਡ। ਹੁਣ ਅਸੀਂ ਇਹਦੇ ਕੁਐਸਚਨ ਆਨਸਰ ਬਾਰੇ ਡਿਸਕਸ ਕਰਾਂਗੇ। ਫਸਟ ਕੁਐਸਚਨ ਹੈ ਵਟ ਡਿਡ ਦੀਆਰ ਟੂ ਵੂਮੈਨ ਡਿਸਕਸ ਵਰ ਦੇ ਆਰ ਰਿਲੇਟਡ ਟੂ ਈਚ ਅਦਰ। ਕਹਿੰਦੇ ਜਿਹੜੀਆਂ ਦੋਹੀ ਵੂਮੈਨ ਸੀਗੀਆਂ ਉਹ ਕਿਸ ਚੀਜ਼ ਦੇ ਉੱਤੇ ਗੱਲ ਕਰ ਰਹੀਆਂ ਸੀ ਅਤੇ ਉਹ ਇੱਕ ਦੂਜੇ ਦਾ ਨਾਲ ਕੀ ਸੰਬੰਧ ਸੀ। ਆਨਸਰ ਹੈ ਦੀਆਰ ਟੂ ਵੂਮੈਨ ਡਿਸਕਸ ਅਬਾਊਟ ਟੂ ਦੀਆਰ ਟਾਊਨ ਲਾਈਫ ਐਂਡ ਵਿਲੇਜ ਲਾਈਫ, ਬੋਥ ਆਫ ਦੈਮ ਵਰ ਦੀਆਰ ਸਿਸਟਰ, ਦੀਆਰ ਐਲਡਰ ਵਨ ਇਜ਼ ਦੀਆਰ ਸਪੋਕ ਟੂ ਦੀਆਰ ਪ੍ਰੇਸ ਆਫ ਟਾਊਨ ਲਾਈਫ ਐਂਡ ਦੀਆਰ ਯੰਗਰ ਵਨ ਪ੍ਰੇਸ ਆਫ ਦੀਆਰ ਕੰਟਰੀਜ਼ ਲਾਈਫ। ਵੀ ਜਿਹੜੀਆਂ ਦੋ ਵੂਮੈਨ ਸੀਗੀਆਂ ਉਹ ਇੱਕ ਦੂਸਰੇ ਨਾਲ ਗੱਲ ਕਰ ਰਹੀਆਂ ਸੀ ਸ਼ਹਿਰ ਦੀ ਲਾਈਫ ਅਤੇ ਪਿੰਡਾਂ ਦੀ ਲਾਈਫ ਦੇ ਬਾਰੇ, ਦੋਹੀ ਕੀ ਸੀਗੀਆਂ ਰੀਅਲ ਸਿਸਟਰ ਸੀਗੀਆਂ। ਜਿਹੜੀ ਵੱਡੀ ਸਿਸਟਰ ਸੀਗੀ ਉਹ ਕੀ ਸੀ ਸ਼ਹਿਰ ਦੀ ਲਾਈਫ ਨੂੰ ਬਹੁਤ ਜ਼ਿਆਦਾ ਪ੍ਰਸ਼ੰਸਾ ਕਰ ਰਹੀ ਸੀ ਅਤੇ ਜਿਹੜੀ ਛੋਟੀ ਸੀਗੀ ਉਹ ਕੀ ਸੀਗੀ ਕੰਟਰੀ ਲਾਈਫ, ਮਤਲਬ ਵੀ ਪਿੰਡਾਂ ਦੀ ਲਾਈਫ ਨੂੰ ਜ਼ਿਆਦਾ ਵਧੀਆ ਮੰਨਦੀ ਸੀ। ਨੈਕਸਟ ਹੈਗਾ ਵਾ ਵਟ ਡਿਡ ਦੀ ਆ ਵਨ ਵੂਮੈਨ ਸੇ ਟੂ ਦੀ ਆ ਡਿਫੈਂਸ ਆਫ ਟੂ ਦੀ ਆ ਰੂਲਰ ਲਾਈਫ, ਵਟ ਵਰ ਦੀ ਆ ਕਾਊਂਟਰ ਆਰਗੂਮੈਂਟ। ਵੀ ਜਿਹੜੀ ਇੱਕ ਵੂਮੈਨ ਸੀਗੀ ਉਹਨੇ ਰੂਲਰ ਲਾਈਫ ਨੂੰ ਡਿਫੈਂਸ ਕਰਨ ਦੇ ਲਈ ਕੀ ਆਰਗੂਮੈਂਟ ਦਿੱਤਾ ਅਤੇ ਉਹਦਾ ਜਿਹੜਾ ਕਾਊਂਟਰ ਆਰਗੂਮੈਂਟ ਕੀ ਸੀਗਾ। ਆਨਸਰ ਹੈ ਸ਼ੀ ਸੈਡ ਦੈਟ ਦੀ ਆ ਰੂਲਰ ਲਾਈਫ ਕੁੱਡ ਬੀ ਆ ਰਫ ਬਟ ਇਟ ਵਾਸ ਦੀ ਆ ਫਰੀ ਫਰੋਮ ਐਨਗਜ਼ਾਇਟੀਜ਼, ਦੀ ਆ ਵਿਲੇਜਰ ਮਾਈਟ ਨੈਵਰ ਗਰੋ ਰਿਚ ਬਟ ਦੇ ਆਰ ਆਲਵੇਜ਼ ਹੈਡ ਏ ਇਨਫ ਟੂ ਈਟ, ਬਟ ਦੀ ਆ ਅਦਰ ਵੂਮੈਨ ਬੂਸਟਡ ਟੂ ਦੀ ਆ ਟਾਊਨਸ ਲਾਈਫ। ਜਿਹੜੀ ਇੱਕ ਯੰਗਰ ਸਿਸਟਰ ਸੀਗੀ ਉਹ ਦੱਸਦੀ ਆ ਵੀ ਜਿਹੜੀ ਪਿੰਡਾਂ ਦੀ ਲਾਈਫ ਆ ਭਾਵੇਂ ਉਹ ਮੁਸ਼ਕਲਾਂ ਨਾਲ ਭਰੀ ਹੋਈ ਆ ਪਰ ਇਹ ਕੀ ਆ ਚਿੰਤਾ ਤੋਂ ਮੁਕਤ ਆ, ਐਨਗਜ਼ਾਇਟੀ ਦਾ ਮਤਲਬ ਹੁੰਦਾ ਵਾ ਚਿੰਤਾ ਮੁਕਤ। ਕਹਿੰਦੇ ਜਿਹੜੇ ਵਿਲੇਜ ਦੇ ਜਿਹੜੇ ਬੰਦੇ ਹੁੰਦੇ ਆ ਉਹਨਾਂ ਕੋਲ ਇੰਨੇ ਕੁ, ਚਾਹੇ ਉਹ ਭਾਵੇਂ ਅਮੀਰ ਨਾ ਹੋਣ ਪਰ ਉਹਨਾਂ ਕੋਲ ਇੰਨੇ ਕੁ ਪੈਸੇ ਹੁੰਦੇ ਆ ਵੀ ਉਹ ਆਪਣਾ ਖਾਣਾ ਵਧੀਆ ਢੰਗ ਦੇ ਨਾਲ ਖਾ ਸਕਣ, ਅਤੇ ਜਿਹੜੀ ਦੂਜੀ ਸਿਸਟਰ ਹੁੰਦੀ ਆ ਉਹ ਕੀ ਆ ਸ਼ਹਿਰੀ ਲਾਈਫ ਦੀ ਆ ਹੀ ਹਲੇ ਕੀ ਕਹਿੰਦੀ ਆ ਉਹਦੇ ਬਾਰੇ ਹੀ ਦੱਸੀ ਜਾਂਦੀ, ਉਹਦੀ ਉਹ ਪ੍ਰੇਸ ਕਰੀ ਜਾਂਦੀ ਹੁੰਦੀ ਆ। ਥਰਡ ਹੈ ਪਾਖਮ ਲਿਸਨ ਟੂ ਦੀ ਆ ਵੂਮੈਨਸ ਚੈਟਰਸ, ਹੀ ਸਟਾਰਟਡ ਟੂ ਦੀ ਆ ਪ੍ਰੋਡਿੰਗਸ ਐਂਡ ਰੀਚਿੰਗ ਟੂ ਦੀ ਆ ਰੀਚਿੰਗ ਰੀਚਡ ਆ ਕੰਕਲੂਜ਼ਨ, ਵਟ ਵਾਸ ਦੀ ਆ ਕੰਕਲੂਜ਼ਨ। ਵੀ ਜਿਹੜਾ ਪਾਖ
did not to be have enough land. He thought that if he had a plenty, ਜਿਹੜਾ ਪਾਕਮ ਸੀ ਉਹਦੇ ਕੋਲ ਇੰਨੀ ਜ਼ਿਆਦਾ ਜ਼ਮੀਨ ਨਹੀਂ ਸੀ, ਪਰ ਉਹ ਸੋਚਦਾ ਵੀ ਜੇਕਰ ਉਹਦੇ ਕੋਲ ਬਹੁਤ ਸਾਰੀ ਜ਼ਮੀਨ ਆ ਜਾਵੇ, ਹੀ ਵੁੱਡ ਨੋਟ ਫੀਅਰ ਆਫ ਦੀ ਡੈਵਲ ਹਿਮਸੈਲਫ ਐਂਡ ਹੀ ਡਿਸਾਈਡ ਟੂ ਬਾਏ ਸਮ ਆਫ ਮੋਰ ਲੈਂਡ. ਕਹਿੰਦੇ ਉਹ ਫਿਰ ਕੀ ਆ, ਰਾਕਸ਼ਸ ਤੋਂ ਵੀ ਨਹੀਂ ਡਰੇਗਾ ਅਤੇ ਉਹ ਕੀ ਆ, ਹੋਰ ਲੈਂਡਾਂ ਨੂੰ ਖਰੀਦ ਸਕਦਾ ਵਾ, ਹੋਰ ਜ਼ਮੀਨ ਨੂੰ ਵੀ ਖਰੀਦ ਸਕਦਾ ਵਾ. ਦੀ ਆ ਰੀਅਲ ਸਟੇਟਸ ਓਨਰਸ ਹੂਜ਼ ਦੀ ਆ ਲੈਂਡ ਆਫ ਪਾਖਮ ਵਾਸ ਟੈਂਡੈਂਟ ਸੋਲਡ ਹਰ ਲੈਂਡ ਹੂ ਬਾਊਟ ਦੀ ਆ ਲੈਂਡ. ਵੀ ਜਿਹੜਾ ਰੀਅਲ ਸਟੇਟ ਜਿਹੜੇ ਓਨਰ ਸੀਗਾ, ਮਾਲਕ ਸੀਗਾ, ਉਹਦੀਆਂ ਜਿਹੜੀ ਲੈਂਡ ਸੀਗੀ ਉਹ ਪਾਖਮ ਨੂੰ ਕਿਵੇਂ ਦਿੱਤੀ, ਟੈਂਡੈਂਟ ਨੇ ਕਿਵੇਂ ਸੋਲਡ ਕੀਤੀ, ਅਤੇ ਉਹ ਕਿਹੜੇ ਕਿਹਨੇ ਉਹਦੀ ਜ਼ਮੀਨ ਨੂੰ ਖਰੀਦਿਆ. ਆਂਸਰ ਹੈ ਦੀ ਆ ਵਨ ਆਫ ਦੀ ਆ ਪਾਖਮਸ ਨੇਬਰ ਬਾਊਟ ਟੂ ਦੀ ਆ 50 acres ਆਫ ਦੀ ਆ ਲੈਂਡ. ਦੀ ਆ ਪਾਖਮ ਆਲਸੋ ਅਰੇਂਜ ਟੂ ਦੀ ਆ ਬਾਏ ਦੀ ਆ 40 acres ਫੋਰ ਦੈਟ ਲੈਂਡ. ਵੀ ਜਿਹੜਾ ਪਾਖਮ ਸੀ ਉਹਦੇ ਨੇਬਰ ਨੇ 50 acres ਜ਼ਮੀਨ ਲਈ ਉਸ ਜਗ੍ਹਾ ਦੇ ਵਿੱਚ ਪਾਖਮ ਨੇ ਵੀ ਅਰੇਂਜਮੈਂਟ ਕਰਕੇ 40 acres ਜ਼ਮੀਨ ਜਿਹੜੀ ਸੀ ਉੱਥੋਂ ਖਰੀਦੀ. ਨੈਕਸਟ ਹੈ ਹਾਊ ਡਿਡ ਦੀ ਆ ਪਾਖਮ ਮੈਨੇਜ ਟੂ ਪੁੱਟ ਟੂਗੈਦਰ ਦੀ ਆ ਮਨੀ ਫੋਰ ਬਾਇੰਗ. ਵੀ ਜਿਹੜਾ ਪਾਖਮ ਸੀਗਾ ਉਹਨੇ ਕਿਸ ਤਰੀਕੇ ਨਾਲ ਉਹ ਜ਼ਮੀਨ ਖਰੀਦਣ ਦੇ ਲਈ, ਜਗ੍ਹਾ ਖਰੀਦਣ ਦੇ ਲਈ ਉਹ ਪੈਸੇ ਅਰੇਂਜ ਕੀਤੇ. ਆਂਸਰ ਹੈ ਦੀ ਆ ਪਾਖਮ ਸੋਲਡ ਦੀ ਆ ਕੋਲਟ ਐਂਡ ਵਨ ਹਾਫ ਆਫ ਹਿਸ ਬੀਜ ਹੀ ਹਾਇਰਡ ਆਊਟ ਦੀ ਆ ਵਨ ਆਫ ਦੀ ਆ ਸਨ ਐਜ਼ ਏ ਲੇਬਰਰ ਐਂਡ ਟੁੱਕ ਹਿਸ ਵੇਜਿਸ ਇਨ ਐਡਵਾਂਸ. ਹੀ ਆਲਸੋ ਵੀ ਆ ਬੋਰਡ ਸਮ ਮਨੀ ਫਰੋਮ ਹਿਸ ਬ੍ਰਦਰ ਇਨ ਲਾਅ. ਜਿਹੜਾ ਪਾਖਮ ਸੀਗਾ ਉਹਨੇ ਕੀ ਆ, ਆਪਣੇ ਜਿਹੜਾ ਤਬੇਲਾ ਸੀਗਾ ਜਾਂ ਬਛੇਰੇ ਸੀਗੇ ਉਹਨਾਂ ਨੂੰ ਵੇਚਿਆ ਅਤੇ ਅੱਧੀ ਮਧੂਮੱਖੀਆਂ ਦਾ ਛੱਤਾ ਵੇਚ ਦਿੱਤੇ ਸੀਗੇ, ਅਤੇ ਉਹਨੇ ਆਪਣੇ ਇੱਕ ਸਨ ਨੂੰ ਕੀ ਆ ਐਜ਼ ਏ ਮਜ਼ਦੂਰ ਜਿਹੜਾ ਸੀ ਉਹ ਕਿਤੇ ਲਗਾ ਦਿੱਤਾ, ਅਤੇ ਉਹਦੀ ਪੈਸੇ ਜਿਹੜੇ ਸੀ ਵੇਜੀ ਸੀਗੇ ਉਹ ਐਡਵਾਂਸ ਲੈ ਲਈਆਂ, ਅਤੇ ਉਹਨੇ ਕੁਛ ਕੁ ਪੈਸੇ ਆਪਣੇ ਜਿਹੜਾ ਭਣੋਈਆ ਸੀਗਾ ਜਾਂ ਤੁਸੀਂ ਕਹਿ ਦਿਓ ਜਿਹੜੇ ਆਪਣੇ ਸਿਸਟਰ ਦਾ ਹਸਬੈਂਡ ਸੀਗਾ ਉਹ ਤੋਂ ਉਹਨੇ ਲੈ ਲਏ. ਤਾਂ ਇਸ ਤਰੀਕੇ ਨਾਲ ਉਹਨੇ ਉਸ ਪੈਸਿਆਂ ਨਾਲ ਹੀ ਪੂਰਾ ਜਿਹੜਾ ਲੈਂਡ ਆ ਉਹ ਮੈਨੇਜ ਕੀਤੀ ਖਰੀਦਣ ਦੇ ਲਈ. ਇਹ ਸੀਗਾ ਸੈਸ਼ਨ, ਆਈ ਹੋਪ ਤੁਹਾਨੂੰ ਪਸੰਦ ਆਇਆ ਹੋਊਗਾ. ਸੈਸ਼ਨ ਜ਼ਿਆਦਾ ਵੱਡਾ ਹੋ ਜਾਏਗਾ ਤਾਂ ਕਰਕੇ ਮੈਂ ਇਹਦੇ ਜਿਹੜੇ ਕੁਐਸਚਨ ਆਂਸਰ ਨੇ ਇਸ ਪਾਰਟ ਦੇ ਵਿੱਚ ਨਹੀਂ ਐਕਸਪਲੇਨ ਕੀਤੇ. ਇਹਦੇ ਸੈਕਿੰਡ ਪਾਰਟ ਦੇ ਵਿੱਚ ਅਸੀਂ ਕੀ ਹੈ ਇਹਦੇ ਕੁਐਸਚਨ ਆਂਸਰ ਨੂੰ ਡਿਸਕਸ ਕਰਾਂਗੇ. ਜੇਕਰ ਤੁਹਾਨੂੰ ਇਹ ਚੈਪਟਰ ਵਧੀਆ ਲੱਗਿਆ ਅਤੇ ਇਹਦੇ ਵਿੱਚ ਉਹ ਕਾਫੀ ਚੀਜ਼ਾਂ ਮੈਸੇਜ ਜਿਹੜੇ ਨੇ ਉਹ ਤੁਹਾਨੂੰ ਮਿਲੇ ਨੇ, ਤਾਂ ਮੇਰੇ ਸੈਸ਼ਨ ਨੂੰ ਜਿਹੜਾ ਵਾ ਉਹ ਤੁਸੀਂ ਜ਼ਰੂਰ ਲਾਈਕ ਕਰੋ, ਸ਼ੇਅਰ ਕਰੋ ਅਤੇ ਵੱਧ ਤੋਂ ਵੱਧ ਮੇਰੇ ਚੈਨਲ ਦੇ ਨਾਲ ਜੁੜੋ, ਤਾਂ ਜੋ ਕੀ ਆ ਮੈਂ ਇਹੋ ਜਿਹੀਆਂ ਇੰਟਰਸਟਿੰਗ ਵੀਡੀਓ ਅਤੇ ਇੰਟਰਸਟਿੰਗ ਸਟੋਰੀਆਂ ਤੁਹਾਡੇ ਨੂੰ ਦੱਸ ਸਕਾਂ. ਥੈਂਕਸ ਲੋਟ ਵਾਚਿੰਗ ਫੋਰ ਮਾਈ ਸੈਸ਼ਨ.